ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਟੈਕ ਵਿਦ ਫਨ ਚੈਨਲ ਦੀ ਇਸ ਵੀਡੀਓ ਦੇ ਵਿੱਚ। ਅੱਜ ਦੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਬੋਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਪੰਜਾਬ ਯਾਨੀ ਕਿ PSSB ਦਾ ਜਿਹੜਾ ਟਾਈਪਿੰਗ ਟੈਸਟ ਹੋਣਾ ਹੈ ਉਹਦੇ ਬਾਰੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਕੁਛ ਦਿਨ ਪਹਿਲਾਂ SS ਬੋਰਡ ਨੇ ਜਿਨ੍ਹਾਂ ਕੈਂਡੀਡੇਟ ਦਾ ਟਾਈਪਿੰਗ ਟੈਸਟ ਲਿਆ ਜਾਣਾ ਉਹਨਾਂ ਦੀ ਲਿਸਟ ਆਪਣੇ ਵੈਬਸਾਈਟ ਦੇ ਉੱਤੇ ਅਪਲੋਡ ਕੀਤੀ ਸੀ, ਜਿਸ ਦੇ ਵਿੱਚ ਇਹ ਵੀ ਲਿਖਿਆ ਗਿਆ ਸੀ ਕਿ ਇਸ ਦਾ ਟਾਈਪਿੰਗ ਟੈਸਟ 22 ਜੁਲਾਈ ਤੋਂ ਸਟਾਰਟ ਹੋਣ ਜਾ ਰਿਹਾ। ਹੁਣ ਇਹਦੇ ਬਾਰੇ ਇੰਸਟਰਕਸ਼ਨ ਦੇਖ ਲੈਂਦੇ ਹਾਂ ਕੀ ਇਹਨਾਂ ਨੇ ਅਪਲੋਡ ਕੀਤੀਆਂ ਨੇ। ਸਭ ਤੋਂ ਪਹਿਲੇ ਨੰਬਰ 'ਤੇ ਤਾਂ ਇਹਨਾਂ ਲਿਖਿਆ ਦਾ ਟਾਈਪਿੰਗ ਟੈਸਟ ਵਿਲ ਬੀ ਕੰਡਕਟਿਡ ਔਨ 22/7/2022 ਯਾਨੀ ਕਿ 22/7/2022 ਨੂੰ ਜਿਹੜਾ ਟਾਈਪਿੰਗ ਟੈਸਟ ਹੋਏਗਾ। ਅਤੇ ਇਹਦਾ ਜੋ ਐਡਮਿਟ ਕਾਰਡ ਆ ਉਹ ਜਲਦੀ SS ਬੋਰਡ ਦੀ ਜਿਹੜੀ ਸਾਈਟ ਹੈ ਉਹਦੇ ਤੋਂ ਡਾਊਨਲੋਡ ਹੋਣਾ ਸਟਾਰਟ ਹੋ ਜਾਏਗਾ। ਜਿਹੜਾ ਟਾਈਪਿੰਗ ਟੈਸਟ ਹੈ 2 ਮੋਡਿਊਲ 'ਚ ਹੋਣਾ, ਇੰਗਲਿਸ਼ ਅਤੇ ਪੰਜਾਬੀ। ਇਹਦੇ ਲਈ ਜਿਹੜੀ ਫੌਂਟ ਯੂਜ਼ ਹੋਏਗੀ ਉਹ ਰਾਵੀ ਯੂਜ਼ ਹੋਏਗੀ। ਜਿਹੜਾ ਤੁਹਾਡਾ ਕੀਬੋਰਡ ਹੈਗਾ ਉਹਦੇ 'ਤੇ ਦੋਨੇ ਤਰ੍ਹਾਂ ਦੇ ਅੱਖਰਾਂ ਦੇ ਸਟਿੱਕਰ ਲੱਗੇ ਹੋਣਗੇ, ਇੰਗਲਿਸ਼ 'ਤੇ ਵੀ ਲੱਗੇ ਹੋਣਗੇ ਅਤੇ ਪੰਜਾਬੀ 'ਤੇ ਵੀ ਲੱਗੇ ਹੋਣਗੇ। ਦੋਨੇ ਜਿਹੜੇ ਟਾਈਪਿੰਗ ਟੈਸਟ ਇਹਨਾਂ ਦੀ ਜੋ ਡਿਊਰੇਸ਼ਨ ਹੋਏਗੀ ਉਹ 10-10 ਮਿੰਟ ਹੋਏਗੀ ਅਤੇ ਇਹਦੇ ਵਿੱਚ 5 ਮਿੰਟ ਦਾ ਤੁਹਾਨੂੰ ਰੈਸਟ ਲਈ ਟਾਈਮ ਮਿਲੇਗਾ। ਯਾਨੀ ਕਿ ਜਿੱਦਾਂ ਪਹਿਲਾਂ ਇੰਗਲਿਸ਼ ਦਾ ਹੋ ਗਿਆ, ਉਹਦੇ ਵਿੱਚ 5 ਮਿੰਟ ਦਾ ਟਾਈਮ ਮਿਲੇਗਾ। ਜਿਹੜਾ ਤੁਸੀਂ ਟੈਸਟ ਕਲੀਅਰ ਕਰਨਾ ਹੈ ਉਹਦੇ ਲਈ ਤੁਹਾਡੀ ਜਿਹੜੀ ਗਰੋਸ ਸਪੀਡ ਹੈ ਉਹ ਮਾਇਨੇ ਰੱਖਦੀ ਹੈ, ਨੈੱਟ ਸਪੀਡ ਮਾਇਨੇ ਨਹੀਂ ਰੱਖਦੀ। ਇਸ ਬਾਰੇ ਪਹਿਲਾਂ ਵੀ ਕੈਂਡੀਡੇਟ ਕਾਫੀ ਮੇਰੇ ਤੋਂ ਪੁੱਛ ਚੁੱਕੇ ਨੇ ਵਟਸਐਪ ਦੇ ਉੱਤੇ ਜਾਂ YouTube ਦੇ ਉੱਤੇ। ਤਾਂ ਇਹ ਤੁਸੀਂ ਯਾਦ ਰੱਖਣਾ ਹੈ ਕਿ ਗਰੋਸ ਸਪੀਡ, ਨੈੱਟ ਸਪੀਡ ਨਹੀਂ। ਗਰੋਸ ਸਪੀਡ ਹੁੰਦੀ ਟੋਟਲ, ਜਿਹਦੇ ਵਿੱਚ ਤੁਹਾਡੀਆਂ ਗਲਤੀਆਂ ਵੀ ਹੁੰਦੀਆਂ ਨੇ। 8% ਜਿਹੜੀਆਂ ਤੁਹਾਡੀਆਂ ਗਲਤੀਆਂ ਉਹ ਮਾफ़ ਹੋਣਗੀਆਂ, ਯਾਨੀ ਕਿ ਤੁਹਾਨੂੰ 92% ਦੀ ਐਕੂਰੇਸੀ ਚਾਹੀਦੀ ਹੈ ਦੋਨੇ ਟੈਸਟਾਂ ਦੇ ਵਿੱਚ ਪਾਸ ਕਰਨ ਦੇ ਲਈ। ਟਾਈਪਿੰਗ ਜਿਹੜੇ ਕੋਮਾ ਵਗੈਰਾ ਜਾਂ ਲਗਾਮ ਮਾਤਰਾ ਹੈਗੀ ਇਹਨਾਂ ਦਾ ਤੁਸੀਂ ਪੂਰੇ ਤੌਰ 'ਤੇ ਧਿਆਨ ਰੱਖਣਾ ਹੈ, ਇਹਨਾਂ ਦੀ ਵੀ ਜਿਹੜੀ ਗਲਤੀ ਹੈ ਉਹ ਗਿਣੀ ਜਾਏਗੀ। ਜਿਹੜੇ ਕੀਜ਼ ਹੈਗੇ ਜਿਨ੍ਹਾਂ ਦੀ ਟਾਈਪਿੰਗ ਦੇ ਲਈ ਲੋੜ ਨਹੀਂ ਹੁੰਦੀ, ਉਹ ਸਾਰੇ ਜਿਹੜੇ ਕੀ ਹੈਗੇ ਉਹਨਾਂ ਨੂੰ ਡਿਸੇਬਲ ਕੀਤਾ ਹੋਏਗਾ। ਜਿੱਦਾਂ ਜਿਹੜੇ ਫੰਕਸ਼ਨਲ ਕੀ ਹੁੰਦੇ ਆ F2 F11 ਵਗੈਰਾ, ਜਾਂ ਹੋਰ ਵੀ ਕੁਛ ਇੱਦਾਂ ਦੇ ਜਿਹੜੇ ਕੀ ਨੇ ਉਹਨਾਂ ਨੂੰ ਡਿਸੇਬਲ ਕੀਤਾ ਹੋਏਗਾ। ਜਿਹੜਾ ਲੌਗਇਨ ਨੇਮ ਅਤੇ ਯੂਜ਼ਰ ਪਾਸਵਰਡ ਵਗੈਰਾ ਤੁਹਾਨੂੰ ਡਿਟੇਲ ਉੱਥੇ ਐਗਜ਼ਾਮ ਦੇ ਟਾਈਮ 'ਤੇ ਦਿੱਤੀਆਂ ਜਾਣਗੀਆਂ, ਜਿਨ੍ਹਾਂ ਨੂੰ ਤੁਸੀਂ ਲੌਗਇਨ ਕਰਕੇ ਆਪਣਾ ਟੈਸਟ ਸਟਾਰਟ ਕਰਨਾ। ਜਦੋਂ ਤੁਸੀਂ ਟਾਈਪਿੰਗ ਟੈਸਟ 'ਤੇ ਉੱਥੇ ਜਾਓਗੇ ਤਾਂ ਤੁਹਾਡੀ ਸਕਰੀਨ ਦੇ ਉੱਤੇ ਉਹਦੇ ਨਾਲ ਰਿਕਾਰਡਿੰਗ ਇੰਸਟਰਕਸ਼ਨ ਲਿਖੀਆਂ ਹੋਣਗੀਆਂ। ਤੁਸੀਂ ਉਹਨਾਂ ਨੂੰ ਇੰਸਟਰਕਸ਼ਨ ਨੂੰ ਕੀ ਕਰਨਾ, ਚੰਗੀ ਤਰ੍ਹਾਂ ਪੜ੍ਹ ਲੈਣਾ। ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਟਾਈਮ ਤੋਂ ਪਹਿਲਾਂ ਪਹੁੰਚ ਜਾਣਾ ਹੈ ਆਪਣੇ ਐਡਮਿਟ ਕਾਰਡ ਲੈ ਕੇ। ਜਿਹੜਾ ਫਾਈਨਲ ਰਿਜ਼ਲਟ ਹੋਏਗਾ ਉਹ ਵਿਦਇਨ 1 ਵੀਕ ਜਿਹੜਾ ਹੈ ਉਹ ਵੈਬਸਾਈਟ ਦੇ ਉੱਤੇ ਪਾ ਦਿੱਤਾ ਜਾਏਗਾ। ਅਤੇ ਇੱਥੇ ਐਤਕੀ ਇੱਕ ਹੋਰ ਅਪਡੇਟ ਇਹਨਾਂ ਨੇ ਦਿੱਤਾ ਹੋਇਆ ਹੈ ਕਿ ਜਿਹੜੇ ਕੈਂਡੀਡੇਟ ਨੇ ਉਹ ਆਪਣਾ ਵੀ ਜਿਹੜਾ ਕੀਬੋਰਡ ਹੈ ਨਾਲ ਲਿਜਾ ਸਕਦੇ ਨੇ। ਬਟ ਇੱਥੇ ਕੰਡੀਸ਼ਨ ਲਿਖੀ ਹੈ ਕਿ ਉਹਦੇ ਵਿੱਚ ਬਲੂਟੂਥ ਜਾਂ ਵਾਇਰਲੈਸ ਜਾਂ P2S ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜਾ ਹੈਗਾ ਹੈ ਉਹਦੇ ਵਿੱਚ ਕੋਈ ਵੀ ਇੱਦਾਂ ਦੀ ਚਿੱਪ ਵਗੈਰਾ ਨਹੀਂ ਹੋਣੀ ਚਾਹੀਦੀ ਜਿਸ ਦੇ ਨਾਲ ਕੋਈ ਹੈਕਿੰਗ ਵਗੈਰਾ ਦਾ ਕੰਮ ਕੀਤਾ ਜਾ ਸਕੇ। ਤੁਸੀਂ ਆਪਣਾ ਕੀਬੋਰਡ ਵੀ ਲਿਜਾ ਸਕਦੇ ਹੋ। ਅੱਗੇ ਆ ਜਾਂਦੇ ਹਾਂ ਟਾਈਪਿੰਗ ਦੀਆਂ ਇੰਸਟਰਕਸ਼ਨਾਂ ਬਾਰੇ। ਜਿਹੜਾ ਇੱਕ ਵਰਡ ਹੈ ਉਹ ਹੈ ਕਾਊਂਟ ਕਰਤੇ ਨੇ ਜਿਹੜੇ 5 ਕਰੈਕਟਰ ਨੂੰ, ਜਿੱਦਾਂ F5 ਲਿਖਿਆ FIVE, ਯਾਨੀ ਕਿ ਇਹ ਇੱਕ ਤੁਹਾਡਾ ਕੀ ਬਣ ਗਿਆ, ਇੱਕ ਕਰੈਕਟਰ ਬਣ ਗਿਆ, ਜਿਹਦੇ ਵਿੱਚ ਜਿਹੜੀ ਸਪੇਸ ਆ ਉਹ ਵੀ ਇਨਕਲੂਡ ਹੋਏਗੀ। ਫੋਰ ਐਗਜ਼ਾਮਪਲ ਜਿੱਦਾਂ A ਲਿਖਿਆ, ਆਪਾਂ A ਤੋਂ ਬਾਅਦ ਕਾਊਂਟ ਕਰ ਲੈਂਦੇ ਹਾਂ। A 1 ਹੋ ਗਿਆ, ਸਪੇਸ 2, ਇਨਵਰਟਿਡ ਕੋਮਾ 3, W 4, O 5, R 6, D 7, ਸਪੇਸ 8, ਫਿਰ 9, H, ਯਾਨੀ ਕਿ ਇੱਥੋਂ ਤੱਕ ਤੁਹਾਡੇ ਕੀ ਬਣ ਗਏ, 2 ਵਰਡ ਬਣ ਗਏ। ਯਾਨੀ ਕਿ ਟੋਟਲ 10 ਜਿਹੜੇ ਕਰੈਕਟਰ ਤੁਸੀਂ ਟਾਈਪ ਕਰਦੇ ਪਏ ਹੋ ਉਹਦਾ ਕੀ ਬਣ ਜਾਏਗਾ, ਤੁਹਾਡਾ ਇੱਕ ਵਰਡ ਬਣ ਜਾਏਗਾ। ਜਦੋਂ ਤੁਸੀਂ ਟਾਈਪ ਕਰਨਾ ਤੁਹਾਨੂੰ ਐਗਜ਼ੈਕਟਲੀ ਸੇਮ ਜੋ ਤੁਹਾਨੂੰ ਸਕਰੀਨ 'ਤੇ ਦਿਖ ਰਿਹਾ ਹੈ ਉਹੀ ਟਾਈਪ ਕਰਨਾ। ਅਤੇ ਇੱਥੇ ਕੈਂਡੀਡੇਟ ਦਾ ਇੱਕ ਹੋਰ ਕਨਫਿਊਜ਼ਨ ਚੱਲਦੀ ਰਹੀ ਹੈ ਕਿ ਪੈਰਾ ਕਿਸ ਤਰ੍ਹਾਂ ਦਾ ਆਏਗਾ। ਉਹ ਵੀ ਇੱਥੇ ਇਹਨਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜਾ ਤੁਹਾਡਾ ਪੈਰਾ ਆਏਗਾ ਉਹ ਚੰਕ ਟਾਈਪ ਆਏਗਾ, ਜਿਸ ਦੇ ਵਿੱਚ ਤੁਹਾਡੇ ਸਾਹਮਣੇ ਸਿਰਫ 3 ਲਾਈਨਾਂ ਹੀ ਇੱਕ ਟਾਈਮ 'ਤੇ ਸ਼ੋ ਹੋਣਗੀਆਂ। ਹਰੇਕ ਚੰਕ ਦੇ ਵਿੱਚ 32 ਤੋਂ 34 ਵਰਡ ਹੋਣਗੇ ਅਤੇ ਟੋਟਲ ਤੁਹਾਡੇ ਕੋਲ ਕੀ ਹੋਣਗੇ, 10 ਚੰਕ ਹੋਣਗੇ। ਤੁਸੀਂ 10 ਚੰਕ ਨੂੰ ਕੰਪਲੀਟ ਕਰਕੇ ਜਿਹੜਾ ਤੁਹਾਡੇ ਕੋਲ ਟਾਈਮ ਬਚੇਗਾ ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਗਲਤੀਆਂ ਹੈਗੀਆਂ ਉਹਨਾਂ ਨੂੰ ਸਹੀ ਕਰ ਸਕਦੇ ਹੋ। ਜਦੋਂ ਤੁਸੀਂ 80% ਜਿਹੜਾ ਚੰਕ ਆ ਉਹਨੂੰ ਟਾਈਪ ਕਰ ਲਿਆ, ਉਸ ਤੋਂ ਬਾਅਦ ਤੁਸੀਂ ਅਗਲੇ ਚੰਕ ਦੇ ਉੱਪਰ ਮੂਵ ਕਰ ਸਕਦੇ ਹੋ, ਜਿਹਦੇ ਲਈ ਤੁਸੀਂ ਡਾਊਨ ਕੀ, ਐਂਟਰ ਜਾਂ ਪੇਜ ਡਾਊਨ ਨੂੰ ਯੂਜ਼ ਕਰ ਸਕਦੇ ਹੋ।
ਇਸੇ ਤਰ੍ਹਾਂ ਹੀ ਜੇ ਤੁਸੀਂ ਉੱਪਰਲੇ ਚੰਕ 'ਤੇ ਜਾਣਾ ਤਾਂ ਤੁਸੀਂ ਪੇਜ ਅਪ ਨੂੰ ਹੀ ਸਿਰਫ ਯੂਜ਼ ਕਰ ਸਕਦੇ ਹੋ। ਇਹਦੀਆਂ ਜੋ ਇੰਸਟਰਕਸ਼ਨ ਹੈ ਮੈਂ ਪਹਿਲਾਂ ਹੀ ਆਪਣੀ ਵੈਬਸਾਈਟ ਦੇ ਉੱਤੇ ਲਿਖੀਆਂ ਹੋਈਆਂ ਨੇ। ਸਪੇਸ, ਨੰਬਰ, ਲੈਟਰ, ਪੰਕਚੁਏਸ਼ਨ ਐਂਡ ਐਂਟਰ ਕੀ ਆਲ ਆਰ ਕਾਊਂਟਡ ਐਸ ਏ ਕਰੈਕਟਰ। ਇਹ ਸਾਰਿਆਂ ਨੂੰ ਕੀ ਕੀਤਾ ਜਾਏਗਾ, ਐਸ ਇੱਕ ਕਰੈਕਟਰ ਕਾਊਂਟ ਕੀਤਾ ਜਾਏਗਾ। ਜਿਹੜਾ ਆਲਟ ਸ਼ਿਫਟ ਹੈ, ਬੈਕ ਸਪੇਸ ਹੈ, ਇਹਨਾਂ ਨੂੰ ਕਾਊਂਟ ਨਹੀਂ ਕੀਤਾ ਜਾਏਗਾ ਐਸ ਵਰਡ। ਜਿਹੜੇ ਅੱਖਰ ਵੋਲਸ ਨੇ ਜਿੱਦਾਂ ਊੜੇ ਦੇ ਔਂਕੜ, ਊੜੇ ਦੇ ਲੈਂਕੜੇ, ਇਹਨਾਂ ਨੂੰ ਇੱਕ ਅੱਖਰ ਹੀ ਕਾਊਂਟ ਕੀਤਾ ਜਾਏਗਾ ਅਤੇ ਇਹਨਾਂ ਨੂੰ ਤੁਸੀਂ ਸਿੱਧਾ ਆਲਟ ਦੇ ਨਾਲ ਹੀ ਪਾਉਣਾ, ਅਲੱਗ ਅਲੱਗ ਨਹੀਂ ਪਾਉਣਾ। ਇਹ ਇਹਨਾਂ ਨੇ ਹੁਣ ਕੁਛ ਦਿੱਤੇ ਹੋਏ ਨੇ ਕਿ ਤੁਸੀਂ ਕਿਸ ਤਰ੍ਹਾਂ ਸਿੱਧਾ ਪਾਉਣਾ। ਆਹ ਦੇਖੋ ਊੜੇ ਨੂੰ ਔਂਕੜ ਸਿੱਧਾ ਪੈਂਦਾ, ਇਸ ਕਰਕੇ ਤੁਸੀਂ ਇਹਨੂੰ ਸਿੱਧਾ ਹੀ ਪਾਉਣਾ। ਊੜਾ ਊੜੇ ਨੂੰ ਔਂਕੜ ਇੱਦਾਂ ਨਹੀਂ ਪਾਉਣਾ। ਸਾਰੇ ਇਹਨਾਂ ਨੇ ਟੇਬਲ ਬਣਾਈ, ਇੱਥੇ ਤੁਸੀਂ ਦੇਖ ਸਕਦੇ ਹੋ। ਹੁਣ ਆ ਜਾਂਦਾ ਕੈਲਕੂਲੇਸ਼ਨ ਆਫ ਐਰਰਸ। ਇੱਕ ਫੁੱਲ ਮਿਸਟੇਕ ਕੀ ਹੋਏਗੀ, ਜੇ ਤੁਸੀਂ ਕੋਈ ਵਰਡ ਛੱਡ ਦਿੱਤਾ ਜਾਂ ਗਲਤ ਟਾਈਪ ਕਰ ਦਿੱਤਾ ਹੈ ਤਾਂ ਉਹ ਇੱਕ ਐਰਰ ਗਿਣੀ ਜਾਏਗੀ। ਜੇ ਤੁਸੀਂ ਗਲਤ ਵਰਡ ਟਾਈਪ ਕਰਤਾ ਜਾਂ ਛੱਡਤਾ, ਦੋਨਾਂ ਨੂੰ ਕੀ ਕਰਾਂਗਾ, ਉਹ ਇੱਕ ਐਰਰ ਕਾਊਂਟ ਕਰੇਗਾ। ਜੇਕਰ ਤੁਸੀਂ ਸਪੇਸ ਵੱਧ ਜਾਂ ਘੱਟ ਪਾਈ ਹੈ ਤਾਂ ਉਸ ਦਾ ਤੁਹਾਡਾ ਕੀ ਹੋਏਗਾ, ਹਾਫ ਉਹਨੂੰ ਮਿਸਟੇਕ ਕਾਊਂਟ ਕਰੇਗਾ। ਹੁਣ ਗੱਲ ਕਰ ਲੈਂਦੇ ਹਾਂ ਟਾਈਪਿੰਗ ਸਪੀਡ ਦੀ। ਜਿਹੜੀ ਗਰੋਸ ਸਪੀਡ ਹੁੰਦੀ ਉਹ ਹੁੰਦੀ ਹੈ ਤੁਸੀਂ ਟੋਟਲ ਕਿੰਨੇ ਕਰੈਕਟਰ ਟਾਈਪ ਕੀਤੇ। ਐਰਰ ਕਰੈਕਟਰ ਕਹਿੰਦੇ ਹੁੰਦੇ ਆ ਜਿੰਨੇ ਤੁਸੀਂ ਇੱਕ ਮਿਸਟੇਕ ਕੀਤੀ ਉਹਦੇ ਇੱਕ 5 ਤੁਸੀਂ ਯਾਨੀ ਕਿ ਕਰੈਕਟਰ ਇੱਕ ਤਰ੍ਹਾਂ ਦੇ ਗਲਤ ਕਾਊਂਟ ਕਰ ਲਏ। ਨੈਟ ਸਪੀਡ ਕੀ ਹੁੰਦੀ ਹੈ, ਗਰੋਸ ਸਪੀਡ ਮਾਈਨਸ ਐਰਰ। ਅਤੇ ਗਰੋਸ ਸਪੀਡ ਇਨ ਵਰਡ ਪਰ ਮਿੰਟ ਹੁੰਦੀ ਗਰੋਸ ਕਰੈਕਟਰ ਬਾਏ ਵਰਡ ਆਫ ਲੈਂਥ ਇਨ ਐਕਸ ਡਿਊਰੇਸ਼ਨ ਇਨ ਮਿੰਟ। ਐਕੂਰੇਸੀ 100% ਇਨਟੂ ਨੈਟ ਕਰੈਕਟਰ ਬਾਏ ਗਰੋਸ ਕਰੈਕਟਰ। ਗਰੋਸ ਸਪੀਡ ਤੁਹਾਡੀ ਜਿਹੜੀ ਹੋਏਗੀ ਉਹ ਹਮੇਸ਼ਾ ਇੰਟੀਜ਼ਰ 'ਚ ਹੋਏਗੀ। ਫੋਰ ਐਗਜ਼ਾਮਪਲ ਜੇ ਤੁਸੀਂ 29.8 ਹੈ ਤੁਹਾਡੀ ਸਪੀਡ ਤਾਂ ਤੁਹਾਨੂੰ ਉਹ ਕੀ ਕਾਊਂਟ ਕਰੇਗਾ, 29 ਕਾਊਂਟ ਕਰੇਗਾ, ਉਹਨੂੰ 3 ਨਹੀਂ ਕਾਊਂਟ ਕਰੇਗਾ। ਇਸ ਕਰਕੇ ਤੁਸੀਂ ਇਹ ਯਾਦ ਰੱਖਣਾ ਹੈ ਕਿ ਘੱਟੋ ਘੱਟ 30 ਯਾਨੀ ਕਿ 300 ਜਿਹੜੇ ਵਰਡ ਆ ਉਹ ਤੁਸੀਂ ਲਿਖਣੇ ਹੀ ਲਿਖਣੇ ਨੇ, ਚਾਹੇ ਤੁਸੀਂ ਗਲਤ ਲਿਖ ਦਿਓ ਐਂਡ 'ਤੇ ਜਾਂਦੇ ਜਾਂਦੇ। ਯਾਨੀ ਕਿ ਐਕੂਰੇਸੀ ਤੁਹਾਨੂੰ 92% ਚਾਹੀਦੀ ਹੈ। ਫੋਰ ਐਗਜ਼ਾਮਪਲ ਕੋਈ ਵੱਡਾ ਵਰਡ ਆ ਗਿਆ, ਤੁਸੀਂ ਉੱਥੇ ਲਾਸਟ 'ਤੇ ਜਾ ਕੇ ਇੱਦਾਂ ਹੀ ਆਪਣੇ ਕੀਬੋਰਡ ਦੇ ਬਟਨ ਨੱਪ ਦਿਓ, ਜਿਹਦੇ ਨਾਲ ਤੁਹਾਡੇ ਪੂਰੇ ਕਰੈਕਟ ਹੋ ਜਾਣਗੇ। ਠੀਕ ਹੈ ਜੀ। ਜੇਕਰ ਤੁਹਾਡਾ ਕਿਸੇ ਤਰ੍ਹਾਂ ਦਾ ਕੁਐਸਚਨ ਹੋਵੇਗਾ ਇਸ ਦੇ ਰਿਗਾਰਡਿੰਗ, ਟਾਈਪਿੰਗ ਦੇ ਰਿਗਾਰਡਿੰਗ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਜਾਂ ਮੇਰੇ ਵਟਸਐਪ ਨੰਬਰ ਦੇ ਉੱਤੇ ਵਟਸਐਪ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ। ਜਿਹੜਾ ਵਟਸਐਪ ਦਾ ਲਿੰਕ ਨੰਬਰ ਆ ਉਹ ਮੈਂ ਵੈਬਸਾਈਟ ਆਪਣੀ ਪਾ ਦੇਵਾਂਗਾ, ਉਹਦੇ ਉੱਤੇ ਲਿਖਿਆ ਹੋਏਗਾ ਅਤੇ ਤੁਸੀਂ ਇਸ ਵੈਬਸਾਈਟ ਦੇ ਉੱਤੇ ਟਾਈਪਿੰਗ ਪ੍ਰੈਕਟਿਸ ਵੀ ਕਰ ਸਕਦੇ ਹੋ। ਲਾਸਟ ਟਾਈਮ ਜਿੰਨੇ ਕੈਂਡੀਡੇਟ ਨੇ ਇਸ ਸਾਈਟ ਤੋਂ ਟਾਈਪਿੰਗ ਟੈਸਟ ਦੀ ਤਿਆਰੀ ਕੀਤੀ ਸੀ ਉਹਨਾਂ ਸਾਰਿਆਂ ਦਾ SS ਬੋਰਡ ਦੇ ਵਿੱਚ ਜਿਹੜਾ ਟਾਈਪਿੰਗ ਦਾ ਟੈਸਟ ਸੀ ਉਹ ਕਲੀਅਰ ਹੋ ਗਿਆ ਸੀ, ਉਹ ਵੀ ਵਧੀਆ ਐਕੂਰੇਸੀ ਦੇ ਨਾਲ। ਬੈਸਟ ਆਫ ਲੱਕ ਜਿਨ੍ਹਾਂ ਦਾ ਟੈਸਟ ਹੈ। ਵੀਡੀਓ ਦੇਖਣ ਦੇ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਨਾ। ਧੰਨਵਾਦ।